ਦੇਖ ਲਾਡੀ ਆ ਕਰ ਲਿਆ ਆਪਾਂ, ਘਰ ਤਾਂ ਬਹੁਤ ਸੋਹਣਾ ਬਈ। ਕਿਉਂ ਮਨਿੰਦਰ ਪਸੰਦ ਆ ਤੈਨੂੰ? ਮੈਨੂੰ ਤਾਂ ਬਹੁਤ ਪਸੰਦ ਆ ਜੀ, ਨਾਲੇ ਖੁੱਲਾ ਕਿੰਨਾ ਘਰ, ਉਹ ਤਾਂ ਬਾਲਾ ਪੀੜਾ ਘਰ ਸੀਗਾ। ਹੋਰ ਯਾਰ ਉੱਥੇ ਕੁੱਤੀ ਜੇ ਵਿੱਚ ਵੱਜੀ ਜਾਂਦੇ ਸੀ ਐਵੇਂ, ਬਾਕੀ ਆਪਣਾ ਪਰਿਵਾਰ ਵੱਡਾ ਹੁਣ ਹਨਾ, ਬਾਕੀ ਜਵਾਕਾਂ ਦੇ ਖੇਡਣ ਕਰਨ ਨੂੰ ਖੁੱਲਾ ਪੂਰਾ ਸਿਸਟਮ। ਇਹ ਤਾਂ ਗੱਲ ਹੈਗੀ ਆ, ਇੱਧਰ ਸਾਧਨ ਖੜ ਜਾ ਕਰਨਗੇ ਆਪਣੇ ਤੇ ਹੋਰ ਨਾ, ਬਾਕੀ ਆਇਆ ਗਿਆ ਨਹੀਂ ਪੈਂਦਾ ਸੀ ਉੱਥੇ ਯਾਰ। ਹਾਂਜੀ ਨਾਲੇ ਹੁਣ ਤਾਂ ਪਸ਼ੂ ਵੀ ਰੱਖ ਲਾਂਗੇ। ਹਾਂ ਅੱਗੇ ਬੁੱਲ ਦੁੱਧ ਲੈ ਕੇ ਆਉਂਦੇ ਸੀਗੇ, ਹੁਣ ਘਰੇ ਸਾਂਭ ਲਾਂਗੇ। ਤੇ ਹੋਰ ਸਾਰਾ ਕੁਝ ਹੀ ਆਜੂ ਹਿਸਾਬ 'ਚ ਬਾਈ, ਤੁਸੀਂ ਰਹਿ ਰੂ ਕਰੀ ਨਹੀਂ, ਆਪ ਹੀ ਆ ਗਏ ਘਰ ਘੁਰ ਦੇਖ ਦੇਖ ਗਏ। ਬੇਬੇ ਨੂੰ ਪਤਾ ਇਸ ਗੱਲ ਦਾ? ਉਹ ਨਹੀਂ, ਮੈਂ ਨਾ ਇਹ ਜਦੋਂ ਜਸਮੀਤ ਦਾ ਜਨਮ ਦਿਨ ਆ ਉਹਨੂੰ ਇਹ ਗਿਫਟ ਕੀਤਾ, ਇਹ ਜਸਮੀਤ ਦੇ ਨਾਂ ਕਰਾਇਆ ਘਰ ਮੈਂ, ਜਿਹੜਾ ਉੱਧਰ ਦਾ ਘਰ ਆ ਉਹ ਤੁਸੀਂ ਰੱਖ ਲਿਓ, ਇਹ 'ਚ ਰਵਾਂਗੇ ਆਪਾਂ ਇਕੱਠੇ ਹੀ। ਹਾਂ ਹਾਂ, ਪਰ ਇਹ ਨਾਂ ਉਹਦੇ ਕਰਾਤਾ ਮੈਂ। ਅੱਛਾ, ਫਿਰ ਉੱਧਰਲੇ ਘਰ ਦਾ ਹਿੱਸਾ ਬਈ ਤੁਹਾਡਾ ਵੀ ਬਣਦਾ? ਉਹ ਨਹੀਂ ਨਹੀਂ ਉਹ ਕੀ ਹਿੱਸਾ ਲੈਣਾ ਯਾਰ, ਤਾਂ ਇੱਥੋਂ ਤੇਰੇ ਨਾਲ ਕਿਹੜਾ ਮੇਰਾ ਕੁਛ ਬੰਡਿਆ ਲਾਡੀ। ਇਹ ਤਾਂ ਗੱਲ ਹੈਗੀ ਆ ਬਈ, ਪਰ ਫਿਰ ਵੀ ਹੱਕ ਤਾਂ ਹੱਕ ਹੀ ਹੈ। ਹੈ ਉਹ ਯਾਰ ਕਹਿੰਦੇ ਹੁੰਦੇ ਆ ਪਿਓ ਦਾਦਾ ਦੀ ਜ਼ਮੀਨ 'ਚ ਦੋ ਭਰਾਵਾਂ ਦੇ ਦੋ ਹਿੱਸੇ ਵੰਡੇ ਜਾਂਦੇ ਹੁੰਦੇ ਆ। ਜਦੋਂ ਮੈਂ ਹੀ ਤੈਨੂੰ ਕਹੀ ਜਾਂਦਾ, ਮੈਂ ਨੌਕਰੀ ਲੱਗਿਆ ਹੁਣ, ਤੇਰਾ ਸਿਸਟਮ ਹੋਰ ਆ ਹਨਾ, ਉਹ ਰੱਖ ਲਈ ਤੂੰ, ਕੋਈ ਨਹੀਂ ਤੇਰੇ ਕੰਮ ਆਊਗਾ। ਨਾਲੇ ਸਾਨੂੰ ਤਾਂ ਆਹੀ ਨਹੀਂ ਮੁੱਕਦਾ ਹੈ, ਬਾਕੀ ਨਾਲੇ ਆਏ ਆਪਾਂ ਤਾਂ ਇਕੱਠਿਆਂ ਨਹੀਂ ਰਹਿਣਾ, ਉਹ ਵੀ ਥਾਂ ਪਿਆ ਆਪਣਾ, ਹੈ ਇਹ ਵੀ ਆਪਣਾ ਹੀ ਥਾਂ। ਹਾਂ ਬਾਕੀ ਉੱਥੇ ਹੀ ਵਾਧੂ ਦੇ ਵਿੱਚ ਉਹੀ ਖੁੱਡਾਂ ਪੱਟਣਗੇ ਹੁਣ, ਫਿਰ ਆਪਾਂ ਸਾਰੇ ਜਣੇ ਇੱਥੇ ਰਵਾਂਗੇ ਇਕੱਠੇ। ਹਾਂ ਹਾਂ ਇੱਥੇ ਰਵਾਂਗੇ ਯਾਰ, ਹਲੇ ਪੁੱਛਣ ਵਾਲੀ ਕੀ ਗੱਲ ਹੈ। ਨਾਲੇ ਉੱਥੇ ਨਾ ਥਾਂ ਪੀੜਾ ਸੀ, ਬਾਕੀ ਉੱਥੇ ਬੁੜੀਆਂ ਭੈੜੀਆਂ ਸੀ, ਆ ਕੇ ਉੱਥੇ ਬੁੜੀਆਂ ਮੰਮੀ ਨੂੰ ਚੁਗਲੀਆਂ ਲਾਉਂਦੀਆਂ ਸੀ, ਮੰਮੀ ਘਰ ਸਾਡੇ ਨਾਲ ਲੜਦੀ ਸੀਗੀ, ਨਾਲੇ ਵਧੀਆ ਪਾਸਾ ਹੋ ਗਿਆ, ਨਾਲੇ ਪਿੰਡ ਤੋਂ ਬਾਹਰ ਆ ਗਏ। ਉਹ ਕਲੇਸ਼ ਤੋਂ ਤਾਂ ਖਹਿੜਾ ਛੁੱਟੇ ਹੀ ਆ, ਨਾਲੇ ਇੱਥੇ ਸਬਜ਼ੀ ਭਾਜੀ ਆਪਦੀ ਹੋਜੂ ਲਾਡੀ, ਉੱਥੇ ਟੀਕਿਆਂ ਟੱਲਿਆਂ ਵਾਲੀ ਖਾਈ ਜਾਂਦੇ ਸੀ ਯਾਰ। ਇਹ ਤਾਂ ਗੱਲ ਸਹੀ ਆ ਬਾਈ ਤੇਰੀ, ਬਾਕੀ ਨਾਲੇ ਖੇਤ ਨੇੜੇ ਆ ਗਏ ਇੱਥੇ, ਕਿ ਨਹੀਂ ਕਦੋਂ ਮਰਜ਼ੀ ਗੇੜਾ ਮਾਰਿਆ। ਤੇ ਹੋਰ ਤੇਲ ਦਾ ਖਰਚਾ ਬਾਜੂ ਆਉਂਦੇ ਸੀ 100 ਰੁਪਏ ਦਾ ਮੱਝਦਾ ਸੀ, ਆਏ ਵਾਰੀ ਇੱਥੋਂ ਉੱਠ ਕੇ ਜਦੋਂ ਮਰਜ਼ੀ ਨੱਕਾ ਬੰਦ ਕਰਿਆ, ਜਦੋਂ ਮਰਜ਼ੀ ਆਪਦਾ ਕੱਖ ਕੰਡਾ ਕੱਢਿਆ ਯਾਰ, 24 ਘੰਟੇ ਨਿਗਾਹ ਆਪਣੀ। ਬਾਕੀ ਜਵਾਕੜੀ ਦੀ ਚੀਜ਼ ਬਣ ਗਈ ਕਦੋਂ ਮਰਜ਼ੀ ਕਿ ਨਹੀਂ, ਹੈ ਆਪਦਾ ਇੱਥੇ ਰਹੇ ਆਵੇ, ਚਾਹੇ ਜਦੋਂ ਮਾਲਾ ਵਿਆਹ ਕਰਨਾ ਉਦੋਂ ਆਪਾਂ ਬੇਜ ਵੱਟ ਕੇ ਉਹਤੀ ਲਾ ਦਈਏ। ਹਾਂ ਉਹ ਤਾਂ ਉਹਦੀ ਮਰਜ਼ੀ ਯਾਰ, ਮੈਨੂੰ ਤਾਂ ਯਾਰ ਮੁੰਡਿਆਂ ਤੋਂ ਵੱਧ ਕੇ ਆਹੋ, ਠੀਕ ਆ। ਬਾਕੀ ਜਦੋਂ ਤੇਰੇ ਜਵਾਕ ਜੱਲਾ ਹੋਊ ਉਦੋਂ ਉਹਨੂੰ ਲੈ ਦਾਂਗੇ, ਕਦਾ ਕੋਈ ਨਾਲ ਲੱਗਦਾ? ਹਾਂ ਉਹ ਤਾਂ ਮੌਕੇ ਤੇ ਬਈ, ਪਤਾ ਕੀ ਆ ਜਿਹੜੀ ਜਵਾਕੜੀ ਆ, ਆਪਾਂ ਤਾਂ ਸਾਰੇ ਉਹਨਾਂ ਨੂੰ ਮੁੰਡਿਆਂ ਵਾਂਗੂ ਹੀ ਸਮਝਦੇ ਆ, ਆਪਣੀ ਬੇਬੇ ਥੋੜ੍ਹਾ ਜਿਹਾ ਦਿਮਾਗ 'ਚ ਫਰਕ ਆ, ਉਹ ਪਤਾ ਨਹੀਂ ਕਿਉਂ ਵਿਤਕਰਾ ਕਰਦੀ ਆ। ਉਹ ਦਿਮਾਗ 'ਚ ਫਰਕ ਨਹੀਂ, ਉੱਥੇ ਆਂਢ ਗੁਆਂਢ ਮਾੜਾ ਸੀ ਆਪਣਾ, ਉਹ ਦਿਮਾਗ 'ਚ ਗੱਲਾਂ ਹੀ ਇਹੋ ਜਿਹੀਆਂ ਭਰਦੇ ਸੀ ਉਹਦੇ, ਉਹਦਾ ਕਸੂਰ ਨਹੀਂ ਸੀ, ਇੱਕ ਤਾਂ ਬੁੜਾ ਸਰੀਰ ਹੋਈ ਜਾਂਦਾ ਹੁਣ। ਚੱਲ ਇਹ ਤਾਂ ਤੁਸੀਂ ਵਧੀਆ ਸੋਚੀ ਵੀ ਆਪਾਂ ਖੇਤਾਂ ਦੇ ਵਿੱਚ ਆ ਗਏ ਕਿ ਨਹੀਂ, ਬਾਕੀ ਆਇਆ ਵੀ ਉਹੋ ਜਿਹਾ ਬੰਦੇ ਦੀ ਸੋਚਣੀ ਹੋ ਜਾਂਦੀ ਹੈ ਕਿ ਨਹੀਂ। ਤੇ ਹੋਰ ਮੈਂ ਤੈਨੂੰ ਐਂ ਕਹਿੰਦੀ ਸੀ, ਜੇ ਪੇਪੇ ਨੂੰ ਪਤਾ ਲੱਗ ਗਿਆ ਨਾ ਵੀ ਘਰ ਜਸਮੀਤ ਦੇ ਨਾਮ ਆ, ਤਾਂ ਬਾਹਲਾ ਵੱਡਾ ਕਲੇਸ਼ ਹੋਊਗਾ। ਤੇ ਦੱਸੋ ਹੀ ਨਾ ਆਪਾਂ, ਆਪਾਂ ਨੂੰ ਕੀ ਲੋੜ ਆ ਦੱਸਣ ਦੀ, ਆਪਾਂ ਐਂ ਕਹਿ ਦਾਂਗੇ ਵੀ ਕੁਲਦੀਪ ਬਾਈ ਦੇ ਨਾਮ ਹੈ। ਹਾਂ ਬਸ ਐਂ ਕਹਿ ਦਾਂਗੇ। ਚੁੱਪ ਚਾਪ ਆਪਦਾ ਇੱਥੇ ਲਿਆ ਕੇ ਸਮਾਨ ਧਰ ਲਓ, ਠੀਕ ਹੈ, ਪਿੰਡ ਵਾਲਿਆਂ ਬੁੜੀਆਂ ਤੋਂ ਖੜਾ ਛੁੱਟ ਜੂਗਾ, ਬਸ ਆਪਦਾ ਜੋ ਮਰਜ਼ੀ ਕਰੀ ਜਾਓ, ਇੱਥੇ ਕਿਹੜਾ ਕਿਸੇ ਨੂੰ ਪਤਾ ਲੱਗਦਾ। ਸ਼ਿਫਟ ਕਦੋਂ ਕਰਨਾ ਇੱਧਰ? ਬਸ ਕੱਲ ਤੋਂ ਕਰ ਦਾਂਗੇ, ਸਮਾਨ ਚੱਕ ਲਿਆਵਾਂਗੇ। ਉਹ ਮੇਰੀ ਗੱਲ ਸੁਣ ਭਾਬੀ, ਨਾਲ ਤਾਂ ਹਰਪ੍ਰੀਤ ਨੂੰ ਲਿਆਉਣੇ ਆ, ਇੱਥੇ ਕੱਲੀ ਔਖੀ ਹੋਈ ਜਾਏਗੀ, ਤੂੰ ਸਾਫ਼ ਸਫਾਈ ਕਰਦੀ ਕਿ ਨਹੀਂ? ਨਹੀਂ ਨਹੀਂ ਰਹਿਣ ਦੇ, ਮਸਾਂ ਦੋ ਦਿਨ ਗਈ ਆ, ਕੰਮ ਨੂੰ ਕੀ ਮੈਂ ਤਾਂ ਕੱਲੀ ਕਰ ਲੂ, ਨਾਲ ਤੇਰਾ ਵੀਰਾ ਛੁੱਟੀ ਲੈ ਲੂਗਾ, ਕੋਈ ਬੁੜੀ ਲਾ ਲਾਂਗੇ। ਤੇ ਹੋਰ ਕੱਲੀ ਕਿੱਥੋਂ ਕਰ ਲੇਗੀ, ਬੇਬੇ ਨਹੀਂ ਗਈ ਹਜੇ, ਤੇ ਮਾਮੇ ਦਾ ਪਤਾ ਲੈਣ ਗਈ ਵੀ ਬਈ, ਲੈ ਕਿੰਨੇ ਦਿਨ ਹੋ ਗਏ ਹਜੇ ਤੱਕ ਨਹੀਂ। ਉਹ ਬਾਕੀ ਉਹਨੇ ਕਿਹੜਾ ਕੰਮ ਕਰਾਉਣਾ ਸੀ ਕੋਈ? ਉਹ ਫਿਰ ਬਈ ਬੁੜੀ ਆ, ਕੋਈ ਰਹਿਮਤ ਤਾਂ ਦੇ ਹੀ ਦਿੰਦੀ ਵੀ ਐਂ ਕਰ ਲਓ ਐਂ ਕਰ ਲਓ। ਹਾਂ ਸਿਆਣੇ ਬੰਦੇ ਦੀ ਤਾਂ ਯਾਰ, ਸਿਆਣੇ ਤਾਂ ਕਹਿੰਦੇ ਹੁੰਦੇ ਜਿੰਦਾ ਹੁੰਦੇ ਆ। ਚਲ ਕੋਈ ਨਹੀਂ, ਆਪਾਂ ਫੋਨ ਕਰ ਲਾਂਗੇ ਬੇਬੇ ਨੂੰ, ਆਪਾਂ ਘਰ ਲਿਆ ਵੀ ਆ ਕੇ, ਨਾਲ ਤਾਂ ਦੇਖ ਲਾ ਨਾਲੇ ਸਮਾਨ ਦੀ, ਜਿਹੜਾ ਹੁਣ ਬੇਬੇ ਦਾ ਸਮਾਨ ਹੈ ਉਹ ਆਪਾਂ ਪੁੱਛ ਗਿੱਛ ਕਰਕੇ ਫਿਰ ਹੀ ਚੱਕਾਂਗੇ। ਹਾਂ ਉਹ ਤਾਂ ਅੱਗ ਲਾ ਦੂਗੀ ਜੇ ਉਹਦਾ ਸਮਾਨ ਛੇੜਤਾ ਆਪਾਂ। ਸਹੀ ਗੱਲ ਹੈ ਜੀ, ਪਰ ਐਂ ਬੇਬੇ ਤਾਂ ਪਹਿਲਾਂ ਹੀ ਇਹਨਾਂ ਨੂੰ ਕਹਿੰਦੀ ਸੀ ਕੋਈ ਖੁੱਲ੍ਹਾ ਘਰ ਦੇਖ ਲਓ, ਕੋਈ ਖੁੱਲ੍ਹਾ ਘਰ ਦੇਖ ਲਓ, ਉਹ ਤਾਂ ਆਪਣੀ ਭੀੜੇ ਜੇ ਘਰ 'ਚ ਰਹੀ ਤਾਂ ਚੱਲ ਹੁਣ ਉਹਦੀ ਰੀਝ ਪੂਰੀ ਹੋ ਜੂਗੀ। ਹੈ ਚੱਲ ਠੀਕ, ਕਿਉਂਕਿ ਗਲੀ ਭੀੜੀ ਸੀ ਯਾਰ, ਕੋਈ ਸੰਦ ਨਹੀਂ ਆਉਂਦਾ, ਸੱਪਾ ਨਹੀਂ ਆਉਂਦਾ, ਰਿਸ਼ਤੇਦਾਰ ਆ ਜਾਂਦੇ ਸੀ ਇੱਧਰੋਂ ਚੱਕ ਮੰਜਾ ਉੱਧਰੋਂ ਚੱਕ, ਇੱਥੇ ਭਾਵੇਂ ਜਿੱਥੇ ਮਰਜ਼ੀ ਪਾ ਦੇ ਹਨਾ, ਭਾਵੇਂ 50 ਜਣੇ ਆ ਜਾਣ ਯਾਰ। ਬਸ ਬਸ ਇਹ ਤਾਂ ਨਜ਼ਾਰਾ ਹੈਗਾ। ਮੈਂ ਅੰਦਰ ਦੇਖ ਕੇ ਆਉਣੀ ਆ। ਹਾਂ ਦੇਖ ਲਓ ਦੇਖ ਲਓ। ਹੈ ਬਾਈ ਓਏ, ਹਾਂ ਹਲੇ ਮੈਂ ਕਿਹਾ ਇੱਧਰ ਪਸ਼ੂ ਪਸ਼ੂ ਰੱਖ ਲਾਂਗੇ ਆਪਾਂ। ਹਾਂ ਪਸ਼ੂ ਤਾਂ ਰੱਖਾਂਗੇ ਯਾਰ, ਇੱਥੇ ਛੱਡਦੇ ਖੁੱਲੇ ਚਰਿਆ ਕਰਨਗੇ। ਹੋਰ ਪੈਟਕਾਂ ਦਾ ਦੁੱਧ ਜਿਹਾ ਲਈ ਜਾਂਦੇ, ਉਹਦੇ ਨਾਲ ਸੌਖਾ ਹੋ ਜਾਂਦਾ, ਜਵਾਗੜੀ ਪੀ ਲਿਆ ਕਰੂਗੀ 4 ਘੁੱਟਾਂ। ਅਤੇ ਹੋਰ ਨਾਲੇ ਇੱਕ ਗੱਲ ਹੋਰ, ਬੜਾ ਬੁੜੀਆਂ ਦੇ ਮਗਰ ਨਹੀਂ ਲੱਗੀ ਤਾਂ ਉਹਦੇ ਤਾਂ ਕਰੀ ਜਾਂਦੀਆਂ ਹੁੰਦੀਆਂ ਕਾਤੇ ਪਤੇ, ਕੱਲ੍ਹ ਨੂੰ ਕੇਰਾਂ ਤਾਂ ਇਹ ਕਰਨਗੀਆਂ ਆਏ ਜੇ, ਉਹ ਗੱਲਾਂ 'ਚ ਲਾਈ ਤੂੰ। ਨਹੀਂ ਨਹੀਂ ਆਪਾਂ ਨੂੰ ਲੋੜ ਹੀ ਨਹੀਂ ਬਈ, ਮੇਰੀ ਗੱਲ ਸੁਣ ਲਾ, ਆਪਾਂ ਉੱਧਰਲਾ ਘਰ ਛੱਡ ਕੇ
ਆਪਦਾ ਸਮਾਨ ਇੱਥੇ ਲਿਆ ਕੇ ਆਪਾਂ ਬੁੜੀਆਂ ਦੀ ਗੱਲ ਹੀ ਨਹੀਂ ਸੁਣਨੀ, ਠੀਕ ਹੈ। ਬਾਕੀ ਜਿਹੜੀ ਗੱਲ ਆ ਇੱਥੇ ਇਹਨਾਂ ਨੂੰ ਜਿਹੜੀ ਚੀਜ਼ ਚਾਹੀਦੀ ਹੈ ਕੁੱਲ ਆਪਾਂ ਲਿਆ ਕੇ ਦੇਣੀ ਆ, ਆਪਣੇ ਉਹਨੂੰ ਬੋਲਣ ਜੋਗੀਆਂ ਹੈ ਹੀ ਨਹੀਂ। ਹਾਂ ਬਾਕੀ ਕੋਈ ਆਂਢ ਗੁਆਂਢ 'ਚ ਹੈ ਨਹੀਂ ਬੰਦਾ ਭਰਨ ਵਾਲਾ ਇਹਨਾਂ ਨੂੰ। ਹਾਂ ਬਸ ਮੈਂ ਇੱਕ ਵਾਰੀ ਹਰਪ੍ਰੀਤ ਨੂੰ ਫੋਨ ਕਰ ਦਿੰਦਾ, ਜਿਹਦੇ ਉਹ ਛੱਡ ਜਾਣਗੇ, ਨਹੀਂ ਆਪਾਂ ਜਾ ਕੇ ਲਿਆਉਣਗੇ, ਦੋਨੇ ਜਾਣੀਆਂ ਆਪਦੀ ਸਾਫ਼ ਸਫਾਈ ਕਰ ਲੈਣਗੀਆਂ। ਝਾੜੂ ਪੋਚਾ ਜਿਹਾ ਮਾਰਨ ਵਾਲਾ ਹੋਇਆ ਪਿਆ ਹੈ, ਇੱਕ ਇੱਥੇ ਰੰਗ ਜਿਹਾ ਕਰਾਉਣ ਵਾਲਾ ਇਹਨਾਂ ਨੂੰ, ਭੜਾ ਲੱਗਦਾ ਆਏ ਗਏ ਦਾ ਘਰ ਅੱਗੇ ਨਹੀਂ। ਨਾਲੇ ਆਏ ਹਾਂ ਉੱਥੇ ਆਪਾਂ ਨੂੰ ਸਾਰਾ ਕੁਛ ਚੱਕ ਕੇ ਇੱਧਰ ਨੂੰ ਲਿਆਉਣਾ ਪੈਂਦਾ ਸੀ, ਅੱਗੇ ਸ਼ਗਲਾਉਣ ਨੂੰ ਵੀ ਆਉਂਦਾ ਸੀ, ਇੱਥੇ ਕੋਠੇ ਧਰ ਲਾਂਗੇ ਆਪਦਾ ਸਮਾਨ ਲਾਈ ਜਾ ਮਰਜ਼ੀ ਹੈ, ਗੁੜਗੜ ਪਾ ਲਾਂਗੇ ਲਿਆ ਕੇ ਤੇ ਹੋਰ। ਚੱਲ ਚੰਗਾ ਯਾਰ, ਚੱਲ ਆਪਦੇ ਘਰ ਆਇਆ ਬੰਦੀ ਹੋਈ ਜਾ, ਗੱਡੀ ਚੋਂ ਚਾਬੀ ਕੱਢ ਲਿਆ ਸੀ ਤੂੰ? ਔਖਾ ਹਾਂ ਕੱਢ ਲਿਆ ਸੀ। ਹੋਰ ਪੁੱਤ ਠੀਕ ਆ ਬੇ? ਰੱਬ ਨੇ ਦੋ ਕੁ ਦਿਨ ਤਾਂ ਵਧੀਆ ਕਰਾਰੀ ਧੁੱਪ ਕੱਢੀ ਸੀ, ਹੁਣ ਫੇਰ ਆਈ ਬੱਦਲ ਬੋਲਾ ਜਿਹਾ ਕਰੀ ਜਾਂਦਾ। ਉਹ ਕਣੀਆਂ ਕਰੂਗਾ ਮਾੜੀਆਂ ਮੋਟੀਆਂ, ਫੇਰ ਹੀ ਠੰਡ ਚੱਕੀ ਜਾਊ। ਹਾਂ ਚੱਲ ਵਧੀਆ। ਤੇ ਇੱਕ ਮੈਂ ਤੈਨੂੰ ਐਂ ਕਹਿੰਦੀ ਸੀ ਵੀ ਆਪਾਂ ਹਰਪ੍ਰੀਤ ਨੂੰ ਛੱਡਿਆ ਉਹਨੇ ਅਤੇ ਮਨਿੰਦਰ ਨੂੰ ਲਿਆ ਉਹਨੇ ਵਿਚਾਰੀ ਨੂੰ, ਆਪਾਂ ਉਹਦੇ ਕਹਿ ਕੇ ਆਏ ਸੀ। ਹਾਂ ਮੈਂ ਵੀ ਕਰਨੀ ਸੀ ਤੇਰੇ ਨਾਲ, ਮੈਂ ਕਿਹਾ ਬਾਕੀ ਜੇ ਲੀੜਾ ਕੱਪੜਾ ਲਿਆਉਣਾ ਕੋਈ ਜਾਂ ਸ਼ਹਿਰ ਜਾਇਆ ਆਉਂਦੇ, ਹੁਣ ਐਂ ਖਾਲੀ ਹੱਥ ਥੋੜ੍ਹੇ ਤੋਰਾਂਗੇ ਇਹਨੂੰ। ਨਾ ਨਾ ਕੱਪੜੇ ਤਾਂ ਦੇ ਕੇ ਉਹ ਕਰਾਂਗੇ, ਤੂੰ ਲੈ ਆਉਂਦਾ ਫਿਰ। ਲੈ ਮੈਨੂੰ ਹੁਣ ਬੁੜੀਆਂ ਦੇ ਲੀੜਿਆਂ ਦਾ ਕੀ ਪਤਾ, ਤੂੰ ਨਾਲ ਚੱਲ ਬਣੀ ਹੈਂ, ਚਲੋ ਲੈ ਆਵਾਂਗੇ ਚਾਰ ਸੂਟ ਜਿਹੜੇ ਲਿਆਉਣੇ ਆ, ਹੈਂ ਨਾਲ ਫਿਰ ਇਹਨੂੰ ਛੱਡਿਆਉਂਗਾ, ਉਹਨੂੰ ਲਿਆਵਾਂਗੇ ਮਨਿੰਦਰ ਨੂੰ, ਉਹਦੇ ਵੀ ਨਾਲ ਹੀ ਲਿਆਵਾਂਗੇ ਕੱਪੜੇ, ਹੁਣ ਜਾਵਾਂਗੇ ਤਾਂ ਹੈਗੇ। ਚੱਲ ਠੀਕ ਹੈ ਪੁੱਤ, ਕੋਈ ਨਾ ਆਪਾਂ ਬਾਗ ਚੱਲਾਂਗੇ ਸ਼ਹਿਰ। ਮੇਰੇ ਕੋਲ ਨਾ ਲਾਡੀ ਦਾ ਫੋਨ ਆਇਆ ਸੀ, ਉਹ ਕਹਿੰਦਾ 4-5 ਦਿਨ ਹੋਰ ਰਹਿ ਲੈ ਇੱਥੇ। ਚੱਲ ਕੋਈ ਨੀ ਫਿਰ, ਫਿਰ ਕੀ ਹੋ ਗਿਆ ਰਹਿ ਪਾ, ਹੈਂ ਤੇਰਾ ਆਪਦਾ ਘਰ ਆ। ਬਾਕੀ ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਜੇ ਤੂੰ ਜਾਣਾ ਸੀ ਤਾਂ ਚੱਲ ਤੈਨੂੰ ਛੱਡਿਆ ਆਉਂਦਾ, ਔਖਾ ਨਾ ਆਉਂਦਾ ਹੋਵੇ ਕੰਮ ਦਾ। ਨਾ ਨਾ ਵੀਰੇ, ਉੱਥੇ ਮਨਿੰਦਰ ਭੈਣ ਹੈਗੇ ਕੰਮ ਕਰਨ, ਨਾਲੇ ਜਦੋਂ ਉਹਨਾਂ ਦਾ ਹੀ ਫੋਨ ਆ ਗਿਆ, ਜਦੋਂ ਉਹਨਾਂ ਨੇ ਮੈਨੂੰ ਕਹਿ ਤਾਂ ਰਹਿਣ ਵਾਸਤੇ, ਫਿਰ ਮੈਂ ਵੀ ਧੱਕੇ ਨਾਲ ਕਿਉਂ ਵਗ ਜਾ। ਉਹ ਬੰਦਿਆਂ ਦੀ ਗੱਲ ਹੋਰ ਹੁੰਦੀ ਆ, ਹੈਂ ਕੰਮ ਤਾਂ ਹੁਣ ਮਨਿੰਦਰ ਨੂੰ ਕਰਨਾ ਪੈਂਦਾ, ਹੂੰ ਮੁੜ ਕੇ ਐਵੇਂ ਜਾ ਕੇ ਉੱਥੇ ਲੜੀ ਜਾਊਂਗੀ ਆ ਕੀ ਫਾਇਦਾ। ਤੇ ਅੱਗੇ ਵੀ ਮਨਿੰਦਰ ਭੈਣ ਹੀ ਕਰਦੀ ਆ, ਮੇਰੇ ਤੋਂ ਤਾਂ ਇੰਨਾ ਕੰਮ ਹੁੰਦਾ ਵੀ ਨਹੀਂ। ਚੱਲ ਕੋਈ ਨਾ ਪੁੱਤ, ਫਿਰ ਅਸੀਂ ਕਿਹੜਾ ਤੈਨੂੰ ਕੱਢਦੇ ਆ ਘਰੋਂ ਰਹਿ। ਅਸੀਂ ਤਾਂ ਐਂ ਕਹਿੰਦੇ ਸੀ ਵੀ ਕਿਤੇ ਉਹ ਨਾ ਕਹਿ ਦੇਣ ਵੀ ਲੈ ਕੇ ਗਏ ਆ, ਮੁੜ ਕੇ ਛੱਡਣ ਦਾ ਨਾ ਹੀ ਨਹੀਂ ਲਿਆ ਉਹਨਾਂ ਨੇ। ਮੰਮੀ ਤੁਸੀਂ ਇੰਨਾ ਕਦੋਂ ਮੈਨੂੰ ਭੇਜਣ ਦੀ ਕਰੀ ਇਹਨੂੰ ਕਿ ਕੋਈ ਪ੍ਰੋਬਲਮ ਹੈ? ਲੈ ਕਮਲੀ ਨਾ ਹੋਵੇ, ਪ੍ਰੋਬਲਮ ਕਾਦੀ ਆ? ਮੈਂ ਐਂ ਕਹਿੰਦਾ ਵੀ 5-4 ਦਿਨਾਂ ਦਾ ਕਹਿ ਕੇ ਲਿਆਏ ਸੀ ਅਸੀਂ ਵੀ, ਮੁੜ ਕੇ ਅਗਲਾ ਕਹਿੰਦਾ ਜਾ ਕੇ ਬਹਿ ਗਈ, ਤੈਨੂੰ ਹੀ ਸੁਣਾਉਣਗੇ ਉੱਥੇ, ਸਾਨੂੰ ਤਾਂ ਕੀ ਆ, ਅਸੀਂ ਤਾਂ ਛੱਡ ਕੇ ਆ ਜਾਾਂਗੇ। ਨਾ ਨਾ ਕੋਈ ਦਿੱਕਤ ਹੋਣੀ ਤਾਂ ਹੀ ਤਾਂ ਕਹੀਏ ਨੇ ਛੱਡ ਕੇ ਆ ਜਾਂਦੇ ਆ। ਉਹ ਚੰਗਾ ਐਵੇਂ ਨਾ ਕਮਲ ਕੁੱਟਿਆ ਕਰ, ਅਸੀਂ ਤਾਂ ਰਹਿ ਕਰੀ ਜਾਂਦੇ, ਮੈਂ ਚੱਲ ਕੋਈ ਲੀੜਾ ਕੱਪੜਾ ਲਿਆਉਣੇ ਆ। ਹੈਂ ਲੀੜਾ ਕੱਪੜਾ ਤਾਂ ਮੈਂ ਲੈ ਕੇ ਹੀ ਜਾਊਂਗੀ, ਐਂ ਤਾਂ ਮੈਂ ਜਾਂਦੀ ਨਹੀਂ, ਨਾਲੇ ਹਜੇ ਤਾਂ ਮੈਂ ਰਹੂੰਗੀ। ਚੱਲ ਭਾਈ ਰਹਿ ਪਾ, ਅਸੀਂ ਤੈਨੂੰ ਕਦੋਂ ਧੱਕੇ ਮਾਰੇ ਆ। ਰਹਿ ਪਾ, ਉਹ ਤੇਰੀ ਸੱਸ ਦੇ ਸੁਭਾਅ ਜਿਆਦਾ ਕਿਵੇਂ ਆ, ਮੈਂ ਤਾਂ ਕਹਿੰਦੀ ਸੀ। ਕੋਈ ਕੁਝ ਨਹੀਂ ਕਹਿੰਦਾ। ਚੱਲ ਠੀਕ ਹੈ ਫਿਰ, ਜੇ ਨਹੀਂ ਕੋਈ ਕੁਛ ਕਹਿੰਦਾ ਅਸੀਂ ਤੈਨੂੰ ਕਿਹੜਾ ਘਰੋਂ ਕੱਢਦੇ ਹਾਂ। ਹੈ ਲੈ ਕਮਲੀ ਲੈ ਕਿਵੇਂ ਆਈ ਹੈ, ਇਹਨੂੰ ਆਏ ਆ ਵੀ ਮੈਨੂੰ ਮੱਲੋ ਮੱਲੀ ਛੱਡ ਕੇ ਆਉਂਦੇ ਆ। ਨਾ ਕਰੀ ਤਾਂ ਤੁਸੀਂ ਆਹੀ ਗੱਲਾਂ ਜਾਣੇ ਧੱਕੇ ਨਾਲ ਭੇਜਣ ਵਾਲੀ। ਚੱਲ ਚੰਗਾ ਕੰਮ ਕਰ ਲੈ ਜਾ ਕੇ। ਅੰਦਰ ਬਹਿ ਜਾ। ਹਾਂ ਮੈਂ ਤਾਂ ਕਰਦੀ ਹਾਂ। ਪਤਾ ਨਹੀਂ ਕੀ ਹੋਇਆ ਇਹਨੂੰ, ਵੀ ਭੱਖੀ ਰਹਿੰਦੀ ਆ ਸਾਰਾ ਦਿਨ। ਮੇਰੀ ਗੱਲ ਸੁਣ ਪੁੱਤ, ਅੱਗੇ ਤਾਂ ਮਨਿੰਦਰ ਦੀ ਆਪਾਂ ਨੂੰ ਭੋਰਾ ਭੋਰਾ ਗੱਲ ਦੱਸਦੀ ਸੀ ਵਿਚਾਰੀ ਨਾ ਐਂ ਕਰਦੇ ਐਂ ਕਰਦੇ ਆ, ਹੁਣ ਆਪਾਂ ਉਹਦੇ ਵੀ ਗੱਲ ਕਰੀ ਮਨਿੰਦਰ ਦੀ, ਉਹਦੇ ਵੀ ਮੱਚ ਜੇ ਗਈ ਇਹ, ਅੱਜ ਵੀ ਕਿਤੇ ਇਹਨੂੰ ਸੁਣ ਤਾਂ ਨਹੀਂ ਗਿਆ ਵੀ ਮਨਿੰਦਰ ਬਾਰੇ। ਉਹ ਬੇਬੇ ਐਵੇਂ ਸਰੀਕਾ ਕਰਨ ਲੱਗ ਗਈ, ਮੈਂ ਲੱਗਦਾ ਸੀ ਉਹਦਾ। ਚੱਲ ਉਹਦਾ ਵਿਚਾਰੀ ਦਾ ਕਿਹੜਾ ਸਰੀਕ ਹੈ, ਉਹਦਾ ਕੋਈ ਅੱਗਾ ਨਹੀਂ ਪਿੱਛਾ ਨਹੀਂ ਵਿਚਾਰੀ ਦਾ। ਹੈਂ ਉਹੀ ਤਾਂ ਗੱਲ ਆਪਾਂ ਚਲ ਐਂ ਸਮਝਦੇ ਵੀ ਦੋਨੇ ਇੱਕੋ ਜਿਹੀਆਂ ਹੈ, ਬਾਕੀ ਕਾਹਨੂੰ ਲਾ ਕੇ ਖਾਣ ਵਾਲੀਆਂ ਨਹੀਂ ਹੁੰਦੀਆਂ ਇਹ ਬੁੜੀਆਂ, ਐਂ ਹੁੰਦੀਆਂ ਇੱਕ ਦੂਜੀ ਦਾ ਸਰੀਕਾ ਕਰਨ ਲੱਗ ਜਾਣ ਨਾ ਜਦੋਂ। ਇਹਨੂੰ ਤਾਂ 2-4 ਦਿਨਾਂ 'ਚ ਹੀ ਫਰਕ ਪੈ ਗਿਆ, ਇਹਨੂੰ ਤਾਂ ਐਂ ਕਰਨ ਲੱਗ ਗਈ ਜਦੋਂ ਆਪਾਂ ਮਾੜਾ ਜਿਹਾ ਕਹਿਤਾ ਵੀ ਚੱਲ ਕੋਈ ਨਾ ਭਾਈ, ਉਹਦਾ ਵੀ ਜੇ ਮਾਂ ਪਿਓ ਹੈ ਨਹੀਂ ਜੇ ਆਪਾਂ ਬਣ ਜਾਂਗੇ ਤਾਂ ਕੀ ਲੋੜਾ ਆਉਂਦਾ ਵਿਚਾਰੀ ਦਾ, ਇੱਕ ਸੂਟ ਨਾਲ ਕੀ ਹੁੰਦਾ। ਉਹ ਸੂਟਾਂ ਦੀ ਗੱਲ ਨਹੀਂ ਹੁੰਦੀ ਬੇਬੇ, ਗੱਲ ਤਾਂ ਵਰਤਨ ਦੀ ਹੁੰਦੀ ਆ, ਮੋਹ ਪਿਆਰ ਦੀ ਹੁੰਦੀ ਆ, ਕੱਪੜੇ ਤਾਂ ਅਗਲਾ ਆਪਦੇ ਘਰੋਂ ਵੀ ਲੈ ਲੈਂਦਾ। ਚੱਲ ਕੋਈ ਨਾ ਪੁੱਤ, ਇਹਨੂੰ ਕੀ ਕਹਿਣਾ, ਇਹ ਤਾਂ ਕਮਲੀ ਹੈ, ਹੈਂ ਨਿਆਣੀ ਹੈ, ਇਹਦਾ ਦਿਮਾਗ ਹੈ ਨਹੀਂ। ਆਪਾਂ ਤਾਂ ਜਾਵਾਂਗੇ ਹੁਣ ਬਾਜ਼ਾਰ ਜਾ ਆਉਂਦੇ ਹਾਂ, ਨਾਲੇ ਇਹਦੇ ਵਾਸਤੇ ਕੱਪੜੇ ਲਿਆਉਣ, ਨਾਲੇ ਮਨਿੰਦਰ ਵਾਸਤੇ, ਮਨਿੰਦਰ ਨੂੰ ਲੈ ਕੇ ਆਵਾਂਗੇ 2-4 ਦਿਨਾਂ ਵਾਸਤੇ ਉਰੇ। ਚੱਲ ਕੋਈ ਨਹੀਂ, ਰਹਿ ਪੈਂਦੇ ਇਹਨੂੰ ਵੀ, ਐਂ ਲੱਗੂਗਾ ਪਤਾ ਨਹੀਂ ਮੈਨੂੰ ਜਾਣ ਕੇ ਭੇਜ ਦਿਆ, ਹੈਂ ਜੇ ਉਹਨਾਂ ਨੇ ਕਹੀ ਦਿੱਤਾ ਬਾਈ ਨੇ 5-4 ਦਿਨ ਰਹਿ ਪੂਗੀ, ਫਿਰ ਦੱਸ ਕੀ ਫਰਕ ਪੈਂਦਾ, ਉਹਨੇ ਚੱਲ ਤੂੰ ਬਾਅਦ ਲਿਆਵਾਂਗੇ ਮਨਿੰਦਰ ਨੂੰ। ਤੇਰੇ ਨਾਲ ਤਾਂ ਗੱਲ ਨਹੀਂ ਹੋਈ, ਮੇਰੇ ਨਾਲ ਨਹੀਂ ਗੱਲ ਹੋਈ। ਉਹ ਚੱਲ ਇਹਦੀ ਹੋ ਗਈ ਗੱਲ, ਇੱਕ ਹੀ ਗੱਲ ਆ, ਬਾਕੀ ਜੇ ਕੋਈ ਹੋਈ 19-21 ਪੁੱਛ ਲਾਂਗੇ ਆਪਾਂ।
ਜੇ ਲੋੜ ਹੋਈ ਆਪ ਹੀ ਫੋਨ ਕਰ ਦੇਣਗੇ ਭਾਈ ਛੱਡ ਜਾਓ ਜਾਂ ਲੈ ਜਾਊ ਬਾਈ ਕਿਹੜਾ ਬਾਹਲੀ ਵਾੜ ਆ। ਚੱਲ ਠੀਕ ਹੈ, ਇਹ ਵੀ ਗੱਲ ਠੀਕ ਹੈ ਪੁੱਤ। ਚੱਲ ਮੈਨੂੰ ਆਏ ਸੀ, ਕਹਿੰਦੇ ਸੀ ਵੀ ਅਸੀਂ ਨਵਾਂ ਘਰ ਲਿਆ, ਤੈਨੂੰ ਪਤਾ ਘਰ ਵੱਡਾ ਸਾਰਾ, ਕਹਿੰਦੇ 100 ਕੰਮ ਦੀ ਉਹ ਹੁੰਦੀ ਹੈ। ਐਂ ਤਾਂ ਹੈਗਾ, ਉਹੀ ਤਾਂ ਗੱਲ ਇਹਨੂੰ ਸਮਝਾਈ ਸੀ ਮੈਂ, ਕੰਮ ਦਾ ਔਖਾ ਹੋ ਜਾਂਦਾ। ਹੁਣ ਤਾਂ ਮਾਸੀ ਤਾਂ ਕਰਦੀ ਨਹੀਂ, ਉਹ ਤਾਂ ਬੈਠੀ ਆ ਮੰਜੇ 'ਤੇ ਚੜ੍ਹੀ। ਉਹ ਮੈਂ ਤਾਂ ਹੀ ਸੀਗਾ, ਮਨਿੰਦਰ ਭੈਣ ਔਖੀ ਹੁੰਦੀ ਹੂ, ਬਾਕੀ ਜੇ ਕੋਈ ਹੋਈ ਗੱਲਬਾਤ ਤਾਂ ਫੋਨ ਕਰ ਦੇਣਗੇ, ਛੱਡ ਆਵਾਂਗੇ। ਜਿੰਨਾ ਚਿਰ ਸਰਦਾ ਉਹਨਾਂ ਚਿਰ ਚੱਲ ਬੈਠੀ ਰਹਿੰਦੇ ਨੂੰ। ਵੇ ਉਹ ਤਾਂ ਠੀਕ ਹੈ ਪੁੱਤ। ਅਗਲਾ ਕਹਿੰਦਾ ਚੱਲ ਇਹ ਨਿਆਣੀ ਸੀ, ਭਰਾ ਚੱਲ ਨਿਆਣਾ ਸੀ, ਅਤੇ ਮਾਂ ਤਾਂ ਬੁੜੀ ਸੀ, ਉਹਨੂੰ ਤਾਂ ਪਤਾ ਹੋਣਾ ਚਾਹੀਦਾ ਸਿਆਣੀ ਬਿਆਣੀ ਨੂੰ ਵੀ ਘਰੇ ਕਿੰਨਾ ਕੰਮ ਹੁੰਦਾ। ਉਹ ਐਂ ਤਾਂ ਹੁੰਦਾ ਹੀ ਆ, ਚੱਕ ਧਰਤਾ ਵੇ ਬੰਦਿਆਂ ਨੇ ਕਰਨੀ ਹੁੰਦੀ ਆ, ਬੁੜੀਆਂ ਦੀ ਤਾਂ ਸਾਫ਼ ਸਫਾਈ ਆ। ਚੱਲ ਐਂ ਤਾਂ ਭੈਣ ਬਹੁਗਣੀ ਆ, ਕਰ ਲੂ ਸਾਰਾ ਕੰਮ ਉਹ ਮਨਿੰਦਰ। ਚੱਲ ਕੋਈ ਨਾ ਪੁੱਤ, ਫਿਰ ਮਰਜ਼ੀ ਹੈ ਇਹਦੀ, ਬਾਕੀ ਤੈਨੂੰ ਫੋਨ ਕਰ ਦੂੰਗਾ। ਚੱਲ ਕੋਈ ਨਹੀਂ, ਐਂ ਕਰ ਤੂੰ ਰੋਟੀ ਬਣਾ ਫਿਰ ਖਾ ਕੇ ਚੱਲੇ ਆਉਣੇ ਸ਼ਹਿਰ। ਹੈ ਚੰਗਾ ਪੁੱਤ, ਠੀਕ ਹੈ। ਹੋਰ ਕੀ ਆ, ਇਹਨੂੰ ਵੀ ਨਾਲ ਲੈ ਚੱਲਾਂਗੇ, ਆਪਦੇ ਪਸੰਦ ਦਾ ਲੈ ਆਊਗੀ। ਆਹੋ ਚੱਲ ਲੈ ਜਾਾਂਗੇ, ਇਹਨੂੰ ਗੱਡੀ ਲੈ ਚੱਲਾਂਗੇ ਫਿਰ। ਵੱਡ ਵੜਈਆ ਹੋ ਗਿਆ ਬੇਬੇ। ਓ ਬੇਬੇ, ਸੀਰੀ ਜਾ ਕੁੱਟਿਆ ਗਿਆ ਉਹਨਾਂ ਦਾ ਗਰਮੀ ਚ, ਮੈਥੋਂ ਚੱਲ ਜਿਹੜਾ ਕੰਮ ਹੋਣਾ ਉਹ ਤਾਂ ਹੋ ਗਿਆ। ਲੈ ਵੇਖ ਲਾ, ਤੂੰ ਵੀ ਮਾੜੀ ਮੋਟੀ ਠੰਡ ਰੱਖਿਆ ਕਰ, ਮੈਂ ਤੈਨੂੰ 20 ਵਾਰੀ ਸਮਝਾਇਆ, ਮੈਂ ਤਾਂ ਹੀ ਤਾਂ ਪਾਪੜ ਵੇਲਦੀ ਆ ਤੇਰੀ ਮਾਰੀ, ਤੇ ਤੇਰੇ ਇਹ ਦਿਮਾਗ 'ਚ ਗੱਲ ਪੈਂਦੀ ਨਹੀਂ। ਉਹ ਬੇਬੇ ਘਰ ਦਾ ਬਾਹਣਾ ਹੋਣਾ ਐ ਕਿਵੇਂ ਜਰਿਆ ਜੂ ਬਗਾਨੇ ਬੰਦੇ ਕੋਲੇ, ਨਾ ਉਹਨਾਂ ਨੂੰ ਐਂ ਪਤਾ ਵੀ ਕਿਵੇਂ ਵਰਤਣਾ, ਨਾਲ ਵੱਟ ਸਾਂਝੀ ਆ, ਅੱਧਾ ਕਿਆਰਾ ਰਹਿੰਦਾ ਗਾ, 5 ਮਿੰਟਾਂ ਖਾਤਰ ਪਾਣੀ ਲੈ ਗਏ ਵੱਢ ਕੇ। ਤੂੰ ਮੇਰੀ ਗੱਲ ਸੁਣ, ਮੈਂ ਹੋਰ ਕੀ ਪਾਪੜ ਵੇਲਦੀ ਆ, ਮੈਂ ਇਸੇ ਗੱਲ ਦੀ ਮਾਰੀ ਵੇਲਦੀ ਆ ਵੀ ਜਿਹੜਾ ਉਹ ਬਾਹਣਾ ਤੇਰੇ ਹੱਥ 'ਚ ਆ ਜੇ, ਹੋਰ ਮੈਂ ਕਿਉਂ ਜਾ ਜਾ ਉੱਥੇ ਲੋਹੜੀਆਂ ਦਿਵਾਲੀਆਂ ਦੇ ਕੇ ਤੋਰਦੀ ਆ ਤੈਨੂੰ, ਇਹਨਾਂ ਗੱਲਾਂ ਦੀ ਮਾਰੀ ਤੋਰਦੀ ਆ ਵੀ ਉਹ ਤਾਂ ਲੋਕ ਤਾਂ ਆਪਣੇ ਸਿਰੇ ਆ। ਅਗਲਾ ਕਹਿੰਦਾ ਇਹਨਾਂ ਦਾ ਬਾਹਣ ਆਪਾਂ ਬਾਹੋ ਬੀਜੋ, ਇਹ ਫਿਰਦੇ ਆਪਾਂ ਭੌਂਕਦੇ ਨਹੀਂ, ਜੇ ਆਪਣਾ ਏਕਾ ਹੋਊ ਤਾਂ ਆਪੇ ਬਾਹਣ ਠੇਕੇ ਤੇ ਆਪਾਂ ਲਵਾਂਗੇ। ਆਪਾਂ 2-3 ਹਜ਼ਾਰ ਰੁਪਏ ਵਾਲੇ ਮਹਿੰਗਾ ਕਹਿਤਾ ਸੀ ਗਵਾਂਢੀਆਂ ਨੂੰ, ਆਪਣੇ ਪੈਸੇ ਕਿਹੜੇ ਸੀ ਦਿੱਤਾ ਕਿਉਂ ਨਹੀਂ ਫਿਰ? ਉਹ ਤਾਂ ਮੇਰੀ ਗੱਲ ਸੁਣ, ਉਹ ਤਾਂ ਮਨਿੰਦਰ ਦੇ ਸਾਰੇ ਆ ਹੁਣ, ਹੈਂ ਜੇ ਮਨਿੰਦਰ ਆਪਾਂ ਨੂੰ ਬਾਹਣ ਦੇ ਕੇ ਜਾਊ ਤਾਂ ਭਾਵੇਂ 2000 ਸਸਤਾ ਦੇ ਜੇ, ਉਹ ਤਾਂ ਘਰ ਦੀ ਕੁੜੀ ਹੈ। ਐਵੇਂ ਨਹੀਂ, ਉੱਥੇ ਖੇਤ ਵੱਢ ਕੇ ਮਰ ਜਾਂਗੇ, ਮੈਂ ਤੈਨੂੰ ਐਂ ਕਹਿਣਾਗਾ ਵੀ 5-4 ਸਾਲਾਂ ਦਾ ਇਕੱਠਾ ਕੰਟਰੈਕਟ ਕਰਕੇ ਆਪਾਂ ਇਕੱਠਾ ਰੱਖਦੇ ਹਾਂ 5 ਸਾਲ ਦਾ ਗੱਲ। ਮੈਂ ਤੈਨੂੰ ਐਂ ਕਹਿਣੀ ਆ, ਆਪਾਂ ਗੱਲ ਕਰਕੇ ਮਨਿੰਦਰ ਨਾਲ ਉਹਨੂੰ ਕਹਿ ਦਿੰਦੇ ਆ ਭਾਈ ਭਾਵਾਂ ਠੇਕਾ ਸਾਥੋਂ ਇਕੱਠਾ ਫੜ ਲਾ। ਹਾਂ ਇੱਕ ਕਿਸ਼ਤ ਦੇ ਦਿਆਂਗੇ। ਹਾਂ ਤੇ ਵੀ ਤੂੰ ਬਾਹਣ ਸਾਨੂੰ ਦੇ, ਵੀ ਸਰੀਕ ਸਾਨੂੰ ਫਿਰਦੇ ਬਾਹਣ 'ਚ ਚੰਗੇ ਨਹੀਂ ਲੱਗਦੇ। ਉਹੀ ਤਾਂ ਗੱਲ ਆ, ਆਪਦਾ ਕਾਲਜਾ ਵੱਢਿਆ ਜਾਂਦਾ ਉੱਥੇ, ਐਂ ਬਗਾਨਾ ਬੰਦਾ ਆਪਦੇ ਬਾਹਣ 'ਚ ਵੜਦਾ। ਕਾਲਜਾ ਤਾਂ ਭਾਈ ਵੱਢਿਆ ਹੀ ਜਾਂਦਾ, ਆਪਦੇ ਪਿਓ ਦਾਦੇ ਦੀ ਜ਼ਮੀਨ ਆ ਹੈ, ਹੁਣ ਸਰੀਕ ਬਾਹਣ ਉਹ ਕੀ ਆਪਾਂ ਨੂੰ ਚੰਗੇ ਲੱਗਦੇ ਆ ਕੋਈ? ਉਹੀ ਤਾਂ ਗੱਲ ਆ, ਨਾਲੇ ਐਵੇਂ ਅੱਖਾਂ ਚੁੰਮ ਲੈ। ਸੁਣ ਤੂੰ ਘਬਰਾਇਆ ਨਾ ਕਰ, ਹੌਲੀ ਹੌਲੀ ਸਾਰਾ ਕੁਝ ਠੀਕ ਹੋ ਜਾਂਦਾ ਹੁੰਦਾ, ਤੱਤੇ ਕਾਹ ਨਹੀਂ ਹੁੰਦਾ। ਹੁਣ ਆਪਾਂ ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਮਨਿੰਦਰ ਕੋਲ ਚੱਲੀਏ, ਜਾ ਕੇ ਨਾਲੇ ਤਾਂ ਉਹਨੂੰ ਕਹੀਏ ਵੀ ਭਾਈ 4 ਦਿਨ ਤੂੰ ਆ ਸਾਡੇ ਨਾਲ, ਤੇ ਨਾਲੇ ਇੱਥੇ ਆਈ ਤਾਂ ਫਿਰ ਕੋਈ ਬਾਹਣ ਦੀ ਆਪਾਂ ਕਰ ਲਾਂਗੇ ਰਾਇ ਸਲਾਹ। ਬੇਬੇ ਰਾਇ ਸਲਾਹ ਤਾਂ ਹੋਈ ਪਈ ਆ, ਅੱਜ ਤਾਂ ਸਿਰੀ ਜਾ ਕੁੱਟਿਆ ਗਿਆ, ਕੱਲ ਨੂੰ ਆਪਦੇ ਚਪੜੇ ਮਾਰਨੇ ਪੈਣਗੇ ਉਹਨਾਂ ਦੇ, ਫੇਰ ਗੱਲ ਵਾਲੀ ਬਾਜੂਗੀ, ਮੁੜ ਕੇ ਐਵੇਂ ਥਾਣੇ ਕਚਹਿਰੀਆਂ ਹੋਣਾ ਪਊਗਾ, ਕੋਈ ਨਾ ਕੋਈ ਦਿਮਾਗ ਲਾ ਕੇ ਤੂੰ ਜ਼ਮੀਨ ਚਾਹੀਦੀ ਆ ਮੈਨੂੰ, ਬਸ ਗੱਲ ਮੁੱਕ ਗਈ। ਮੈਂ ਜੇ ਦਿਮਾਗ ਲਾਇਆ ਨਾ ਤਾਂ ਹੀ ਤੈਨੂੰ ਭੇਜਿਆ ਵੀ ਜਾਇਆ ਕਰ ਉੱਥੇ ਮਿਲਿਆ ਕਰ, ਫੇਰ ਹੀ ਧੀਦਾ ਹੁੰਦਾ ਬੰਦਾ ਪੁੱਤ ਆਉਣ ਜਾਣ ਨਾਲ। ਹੁਣ ਤੂੰ ਆਪਾਂ ਪਹਿਲਾਂ ਠੇਕੇ 'ਤੇ ਬਾਹਣ ਲਵਾਂਗੇ, ਜਦੋਂ ਆਪਾਂ 4 ਦਿਨ ਲਿਆਂਦੀ 2 ਦਿਨ ਉੱਥੇ ਮਿਲੇ ਆਏ ਮਿੱਠੇ ਪਿਆਰੇ ਹੋ ਗਏ, ਅਤੇ ਸਾਰਾ ਕੁਝ ਤੇਰੇ ਹੱਥ 'ਚ ਆਜੂ। ਨਾਲੇ ਉਹਨੂੰ ਮੈਂ ਸਮਝਾ ਦੂੰਗੀ ਮਨਿੰਦਰ ਨੂੰ ਵੀ ਤੇਰੇ ਪੇਕੇ ਤਾਂ ਪੁੱਤ ਇੱਥੇ ਹੀ ਹੈ, ਫਿਰ ਕੀ ਹੋਗਾ ਜੇ ਤੇਰਾ ਮਾਂ ਪਿਓ ਹੈ ਨਹੀਂ, ਤੇਰੇ ਭਰਾ ਹੈ ਨਹੀਂ, ਵੀ ਇਹ ਵੀ ਤਾਂ ਤੇਰਾ ਭਰਾ ਹੀ ਹੈ, ਅਤੇ ਉਹ ਜ਼ਮੀਨ ਆ ਜਿਹੜੀ ਉਹ ਤੁਹਾਡੇ ਪਿਓ ਦਾਦੇ ਦੀ ਆ, ਕਿਉਂ ਸਰੀਕਾਂ ਤੋਂ ਬਹਾਉਣੀ ਆ ਆਪਾਂ? ਮੈਂ ਸਾਰੀਆਂ ਗੱਲਾਂ ਉਹਦੇ ਦਿਮਾਗ 'ਚ ਆਪੇ ਵਾੜ ਦੂੰਗੀ, ਅਤੇ ਠੇਕੇ ਤੋਂ ਕੀ ਜ਼ਮੀਨ ਤੇਰੇ ਨਾ ਹੀ ਕਰਾ ਕੇ ਜਾਊਗੀ ਉਹ। ਹਾਂ ਨਾ ਤਾਂ ਹੁਣ ਕਰਾਉਣੀ ਪਊਗੀ, ਬਾਕੀ ਤੂੰ ਗੱਲ ਕਰ ਲਈ ਉਹਦੇ ਨਾਲ, ਆਪਾਂ ਜੇ ਕਹਿਣੀ ਆ ਤਾਂ ਉੱਥੇ ਜਾ ਆਉਂਦੇ ਆ। ਆਪਾਂ ਚੱਲਾਂਗੇ, ਆਪਾਂ ਪਹਿਲਾਂ ਤੁਹਾਨੂੰ ਐਂ ਕਵਾਂਗੇ ਵੀ ਤੈਨੂੰ ਲੈਣ ਆਏ ਹਾਂ ਅਸੀਂ, ਹੈਂ ਜੇ ਆ ਗਈ ਤਾਂ ਵਧੀਆ ਗੱਲ ਹੈ, ਅਤੇ ਨਹੀਂ ਫਿਰ ਆਪਾਂ ਠੇਕੇ ਵਾਲੀ ਗੱਲ ਛੇੜ ਕੇ ਅਤੇ ਉਹਨੂੰ ਕਹਿ ਦਿਆਂਗੇ ਭਾਈ ਐਂ ਕਰਕੇ ਵੀ ਸਾਨੂੰ ਬਾਹਣ ਠੇਕੇ 'ਤੇ ਚਾਹੀਦਾ,
ਠੰਡ ਰੱਖਿਆ ਕਰ ਨਹੀਂ ਬਣਦਾ ਬੇਬੇ ਲੈ ਕੇ ਰਹਿਣਾ ਮੇਰਾ ਨਾ ਵੀ ਰਾਜਪਾਲ ਨੀ ਜੇ ਤੂੰ ਬਾਅਦ ਚ ਕੋਈ ਬਗਾਨਾ ਬੰਦਾ ਵੜ ਜੇ ਲੈ ਤੇਰਾ ਨਾ ਆ ਕੇ ਰਾਜਪਾਲ ਨੀ ਤੇ ਜੰਮਿਆ ਤੈਨੂੰ ਮੈਂ ਹੀ ਆ ਬੇਬੇ ਕਿਹੜਾ ਘੱਟ ਹੈ ਬੇਬੇ ਵੀ ਜ਼ਮੀਨ ਦੀ ਮਾਰੀ ਤਰਲੇ ਮਾਰਦੀ ਆ ਤੇਰੀ ਮਾਰੀ ਮੈਂ ਕਹਿਣੀ ਆ ਵੀ ਮਿੱਠੇ ਪਿਆਰੇ ਹੋ ਜਾਈਏ ਉਹਨਾਂ ਨਾਲ ਬਸ ਠੀਕ ਆ ਫਿਰ ਉੱਥੇ ਜਾਣ ਦਾ ਬਣਾਉਣਾ ਪ੍ਰੋਗਰਾਮ ਚੱਲ ਵੜਦੇ ਆ ਮਨਿੰਦਰ ਨਾਲ ਕਰਦੇ ਆ ਗੱਲ ਆਪਾਂ ਚੱਲ ਵੜਦੇ ਆ ਬਸ ਫਿਰ ਹੋ ਜਾ ਤਿਆਰ ਤੂੰ ਬਸ ਠੀਕ ਆ ਹੋਰ ਕੀ ਆ ਫਿਰ ਜਾਣਾ ਹੀ ਪਊ ਹਾਂ ਜਾਣਾ ਪਊ ਫਿਰ ਤੂੰ ਤਾਂ ਭਰਾਵਾ ਹੋਰ ਲੜ ਕੇ ਉੱਥੇ ਕਿਤੇ ਬੇਬੇ ਨੂੰ ਥਾਣਾ ਦਰਬਾਰਾ ਦਿਖਾਏਗਾ ਇਦੋਂ ਪਹਿਲਾਂ ਤਾਂ ਮੈਂ ਹੀ ਕਰ ਲਾਂ ਕੋਈ ਜੁਗਾੜ ਮੰਮੀ ਸੱਚ ਹੀ ਕਹਿੰਦੀ ਸੀ ਉਹਨੇ ਮੈਨੂੰ ਇਹ ਗੱਲ ਕਹੀ ਸੀ ਵੀ ਜਿਵੇਂ ਮੇਰੇ ਪੁੱਤ ਪਿੱਛੇ ਲੜ ਕੇ ਉਹ ਵੀ ਤੇਰੇ ਪੇਕੇ ਪਿੱਛੇ ਲੜ ਉਹੀ ਗੱਲ ਹੋ ਗਈ ਸਾਰਾ ਦਿਨ ਮਨਿੰਦਰ ਮਨਿੰਦਰ ਕਰਦੇ ਰਹਿੰਦੇ ਮੇਰੇ ਵੱਲ ਤਾਂ ਧਿਆਨ ਹੀ ਨਹੀਂ ਦਿੰਦੇ ਮੇਰੀ ਮਾਂ ਅਤੇ ਮੇਰੇ ਭਰਾ ਦਾ ਪਿਆਰ ਵੰਡ ਲਿਆ ਪਰ ਮੈਂ ਇਹ ਨਹੀਂ ਗੱਲ ਹੋਣ ਦਿੰਦੀ ਮਨਿੰਦਰ ਤੈਨੂੰ ਇੱਥੇ ਨਹੀਂ ਪੈਰ ਪਾਉਣ ਦਿੰਦੀ ਪਹਿਲਾਂ ਹਰ ਚੀਜ਼ ਮੈਨੂੰ ਕਹਿੰਦੇ ਸੀ ਤੈਨੂੰ ਆਹ ਚੀਜ਼ ਲਿਆ ਕੇ ਦੇਵਾਂਗੇ ਉਹ ਚੀਜ਼ ਲਿਆ ਕੇ ਦੇਵਾਂਗੇ ਹੁਣ ਪਹਿਲਾਂ ਮਨਿੰਦਰ ਨੂੰ ਚੱਕ ਲੈਂਦੇ ਧੀ ਮੈਂ ਇਹਨਾਂ ਦੀ ਮਨਿੰਦਰ ਨਹੀਂ ਮਨਿੰਦਰ ਮਨਿੰਦਰ ਕਰਦੇ ਰਹਿੰਦੇ ਕੋਈ ਨਾ ਮਨਿੰਦਰ ਤੂੰ ਮੇਰੇ ਭਰਾ ਅਤੇ ਮੇਰੇ ਮਾਂ ਦਾ ਪਿਆਰ ਕੋਲ ਹੈ ਤੈਨੂੰ ਤਾਂ ਮੈਂ ਦੱਸੂ ਤੈਨੂੰ ਨਹੀਂ ਇੱਥੇ ਵਰਤਨ ਦਿੰਦੀ ਮੈਂ ਕੁਛ ਮਰਜ਼ੀ ਹੋ ਜੇ ਕਰਦੀ ਹਾਂ ਮੈਂ ਆਕਾਸ਼ ਨਾਲ ਗੱਲ ਉਹਨੂੰ ਕਹਿੰਦੀ ਹਾਂ ਤੂੰ ਇੱਥੇ ਆ ਕੇ ਮੈਨੂੰ ਲੈ ਜਾ ਫਿਰ ਇਹ ਕਿਵੇਂ ਜਾਣਗੇ ਅਤੇ ਉਹ ਮਨਿੰਦਰ ਇੱਥੇ ਕਿਵੇਂ ਆਊਗੀ ਬਾਕੀ ਤਾਂ ਮੈਂ ਉੱਥੇ ਜਾ ਕੇ ਆਪੇ ਸਾਂਭ ਲਓ ਮਨਿੰਦਰਾ ਚਾਚੀ ਕਿੱਧਰ ਗਏ ਬਾਈ ਯਾਰ ਕੇ ਦੀਦੀ ਨੇ ਉਹ ਤਾਂ ਡਿਊਟੀ ਗਏ ਨੇ ਤੇ ਮੰਮੀ ਆਪਦੇ ਪੇਕੇ ਗਈ ਆ ਤੇ ਹਰਪ੍ਰੀਤ ਵੀ ਪੇਕੇ ਗਈ ਹੋਈ ਆ ਤੇ ਗੁੰਨਾ ਸੁੱਤਾ ਪਿਆ ਲਾਡੀ ਅੰਦਰ ਹੀ ਆ ਮੈਂ ਆਵਾਜ਼ ਮਾਰ ਦਿੰਦੀ ਆ ਲਾਡੀ ਚਲ ਕੋਈ ਨਹੀਂ ਆ ਜੂ ਲੱਡੀ ਤਾਂ ਹੋ ਠੀਕ ਆ ਤੂੰ ਹਾਂ ਹਾਂ ਮੈਂ ਤਾਂ ਵਧੀਆ ਵੀਰੇ ਹੋਰ ਤੁਸੀਂ ਦੱਸੋ ਠੀਕ ਹੋ ਹਾਂ ਬਸ ਵਧੀਆ ਵਧੀਆ ਲੈ ਵਧਾਂਗਾ ਤੁਹਾਨੂੰ ਨਵੇਂ ਘਰ ਦਾ ਤੁਹਾਨੂੰ ਵਧਾਈਆਂ ਵੀਰੇ ਸੋਹਣਾ ਘਰ ਆ ਤਾਂ ਵਧੀਆ ਲੈ ਲਿਆ ਚੱਲ ਹੈ ਨਾ ਹਾਂ ਸਤਿ ਸ਼੍ਰੀ ਅਕਾਲ ਸੀ ਸਤਿ ਸ਼੍ਰੀ ਅਕਾਲ ਭਾਈ ਕੀ ਹਾਲ ਆ ਬਾਈ ਠੀਕ ਆ ਵਧੀਆ ਬਹਿ ਜਾ ਵੀਰੇ ਤੂੰ ਬਹਿ ਜਾ ਸੋਹਣਾ ਯਾਰ ਬਾਕੀ ਖੁੱਲਾ ਥਾਂ ਵਧੀਆ ਕਰਕੇ ਲੈ ਲਿਆ ਉੱਥੇ ਭੀੜਾ ਸੀਗਾ ਬਾਕੀ ਆਵਾਜਾਈ ਬਾਹਲੀ ਸੀਗੀ ਹਨਾ ਤੰਗ ਹੁੰਦੇ ਸੀਗੇ ਪਾਣੀ ਲੈ ਕੇ ਚੰਗਾ ਗਵਾਂਢ ਤਾਂ ਕੁਲਦੀਪ ਨੂੰ ਫੋਨ ਕਰਦੇ ਆ ਜੂਗਾ ਹੁਣ ਤਾਂ ਉਹ ਤਾਂ ਡਿਊਟੀ ਤੇ ਹੁਣ ਉਹ ਤਾਂ ਕਿਵੇਂ ਆਉਣਗੇ ਉਹ ਤਾਂ ਹੁਣ ਸ਼ਾਮ ਨੂੰ ਹੀ ਆਉਣਗੇ ਕੀ ਪਤਾ ਦੇ ਦਿਨ ਦੀ ਛੁੱਟੀ ਦੇ ਦੇਣਾ ਆ ਕੇ ਮਿਲ ਲੈਣਗੇ ਚੱਲ ਕੋਈ ਨਾ ਤੁਹਾਨੂੰ ਤੰਗ ਕਰਨਾ ਕੋਈ ਗੱਲ ਨਹੀਂ ਫੇਰ ਕਿਤੇ ਮਨਿੰਦਰ ਮਿਲ ਗਈ ਚੱਲ ਕੋਈ ਨਹੀਂ ਬਹੁਤ ਇੱਕ ਗੱਲ ਹੀ ਆ ਹਾਂ ਚੱਲ ਤੁਸੀਂ ਬੈਠੋ ਪਾਣੀ ਲੈ ਕੇ ਆਉਣੀ ਆ ਲੈ ਆ ਲੈ ਹੋਰ ਤੇ ਮੰਮੀ ਆ ਗਈ ਠੀਕ ਆ ਬੱਚਾ ਸਾਰੇ ਠੀਕ ਆ ਜੀ ਵਧੀਆ ਤੇ ਹਰਪ੍ਰੀਤ ਨੂੰ ਕਹਿ ਕੇ ਦਿਨ ਹੋ ਗਏ ਗਈ ਹਰਪ੍ਰੀਤ ਤਾਂ ਹੋ ਗਿਆ ਵਾਹ ਦੇ ਅੱਜ ਆਇਆ ਸੀ ਫੋਨ ਉਹਦਾ ਵੀ ਲੈ ਕੇ ਆਉਂਗਾ ਜਾ ਕੇ ਉਹਨੂੰ ਵੀ ਅੱਛਾ ਹਾਂ ਚੱਲ ਭਾਈ ਅਸੀਂ ਮੰਮੀ ਤਾਂ ਆਪ ਗਈ ਵੀ ਆ ਪੇਕੇ ਮਾਮਾ ਬਿਮਾਰ ਸੀਗਾ
ਦੋ ਦਿਨ ਹੋ ਗਏ ਗਈ ਨੂੰ, ਅੱਜ ਪਤਾ ਨਹੀਂ ਆਊਗੀ ਕਿ ਨਹੀਂ। ਚੱਲ ਪੁੱਤ ਜਾਣਾ ਹੀ ਪੈਂਦਾ ਦੱਸਦੇ ਸੋਚਦੇ, ਭੈਣ ਭਾਈ ਦੇ ਜੇ ਆਪਾਂ ਜਾਵਾਂਗੇ ਤਾਂ ਆਪਦੇ ਫੇਰ ਹੀ ਆਉਂਦਾ ਕੋਈ। ਇਹ ਤਾਂ ਹੈ, ਪੀ ਲਓ ਵੀ ਪਾਣੀ। ਪਹਿਲਾਂ ਦੱਸਿਆ ਹੁੰਦਾ ਤਾਂ ਮੈਂ ਅੱਡੇ ਤੋਂ ਜਾਏ ਕੁਛ ਨਾ ਕੁਛ ਖਾਣ ਨੂੰ ਫੜ ਲਿਆਉਂਦਾ। ਚੱਲ ਕੋਈ ਨਹੀਂ, ਐਂ ਤਾਂ ਪਾਣ ਦਾ ਪਾਣੀ ਬਹੁਤ ਹੁੰਦਾ। ਪਹਿਲਾਂ ਤਾਂ ਭਾਈ ਆਏ ਹੈ, ਰਾਜਪਾਲ ਤਾਂ ਫੋਨ ਕਰਦਾ, ਮੈਂ ਕਿਹਾ ਚੱਲ ਚੱਲਦੇ ਆ, ਕਿਹੜਾ ਬਗਾਨੇ ਘਰੇ ਜਾਣ ਆਪਾਂ, ਤਾਂ ਕਰਕੇ ਨਹੀਂ ਤੁਹਾਨੂੰ ਫੋਨ ਕਰਿਆ। ਨਾ ਮਾਸੀ ਕਰ ਦਿੰਦੇ ਨੇ ਫਿਰ ਸੌਖਾ ਹੋ ਜਾਂਦਾ, ਜੇ ਘਰ ਲੱਭਣਾ ਤੁਹਾਨੂੰ ਔਖਾ ਹੋ ਗਿਆ ਸੀ ਤਾਂ ਅਸੀਂ ਲਿਆਉਂਦੇ ਤੁਹਾਨੂੰ ਜਾ ਕੇ। ਮੈਂ ਤੈਨੂੰ ਕਿਹਾ ਤਾਂ ਹੈਗਾ, ਮੈਂ ਮੰਮੀ ਨੂੰ ਕਿਹਾ ਸੀ, ਮੈਂ ਲੋਕੇਸ਼ਨ ਮੰਗਾ ਲੈਣੇ ਆਪਣੇ ਅੰਦਰ ਤੋਂ, ਕਹਿੰਦੀ ਚੱਲ ਕੋਈ ਨਾ ਪੁੱਛ ਵੱਛ ਕੇ ਜਾ ਲੈਣੇ। ਹੋਰ ਸੋਹਣੀ ਹੋ ਗਈ ਗੱਲ ਆ ਤਾਂ। ਮਲਿੰਦਰ ਜੇ ਹਰਪ੍ਰੀਤ ਹੈ ਨਹੀਂ ਪੁੱਤ, ਆ ਦੋ ਤੋਪੇ ਤੂੰ ਲਾਣ ਦੀ, ਦੇਖ ਪੈਂਟ ਉਧੜੀ ਕਿੰਨੀ ਭੈੜੀ ਲੱਗਦੀ ਹੈਗੀ। ਉਹ ਨਹੀਂ ਮਾਸੀ, ਇਹ ਤਾਂ ਟ੍ਰੈਂਡ ਹੈਗਾ, ਰਿਵਾਜ਼ ਚੱਲਿਆ ਨਵਾਂ, ਤਾਂ ਕਰਕੇ ਪਾਈਆਂ ਨੇ, ਪਾਰਟੀ ਥੋੜੀ ਹੈ ਲੈਟਾ ਕਰਦੀਆਂ ਨੇ। ਮੇਰੇ ਤਾਂ ਘਰੇ ਵੀ ਮੈਨੂੰ ਵੀ ਬੋਲੀ ਜਾਂਦੀ ਰਹਿੰਦੀ, ਇਹਨਾਂ ਨੂੰ ਪਤਾ ਨਹੀਂ ਨਾ ਬੁੜੀਆਂ ਨੂੰ, ਅੱਜ ਕੱਲ ਆਹੀ ਪਾਉਂਦੀਆਂ ਬੜੀ ਰਵੇ। ਇਹ ਤਾਂ ਹਜੇ ਦੋ ਥਾਵਾਂ ਤੋਂ ਪਾਰਟੀ ਹੈ, ਐ ਨਹੀਂ ਪਤਾ ਲੋਕ ਤਾਂ ਪੰਜ ਪੰਜ ਥਾਵਾਂ ਤੋਂ ਪਾਰਟੀਆਂ ਲਈ ਫਿਰਦੇ ਨੇ, ਤੇ ਹੋਰ ਮੈਨੂੰ ਤਾਂ ਭੈੜੀਆਂ ਲੱਗਦੀਆਂ, ਪਰ ਆਖੇ ਨਹੀਂ ਲੱਗਦੇ, ਕਿਹੜਾ ਆਖੇ ਲੱਗਦੇ। ਚੱਲ ਕੋਈ ਨਾ ਭਾਬੀ, ਜਿਵੇਂ ਇਹਨਾਂ ਨਾਲ ਚਿੱਤ ਕਰਦਾ। ਹਾਂ ਤੇ ਮਨਿੰਦਰ ਐਸਾ ਪੁੱਤ ਕੰਮ ਆਇਆ ਸੀ ਤੇਰੇ ਕੋਲ ਗੱਲ ਕਰਨ ਆਈ ਸੀ। ਕਿਵੇਂ ਚਾਚੀ? ਹੁਣ ਬਾਈ ਵੀ ਹੈ ਨਹੀਂ, ਚੱਲੇ ਤੂੰ ਇਹਦੇ ਨਹੀਂ ਕਰ ਲੈਣੇ ਆ ਫਿਰ ਹੋਰ ਕੀ ਆ। ਮੈਂ ਤਾਂ ਹਾਂ ਤੈਨੂੰ ਆਏ ਕਹਿ ਰਹੇ ਸੀ ਵੀ ਜਿਹੜਾ ਤੇਰਾ ਬਾਣ ਹੈ ਪੁੱਤ ਠੇਕੇ ਤੇ, ਵੀ ਉਹਨਾਂ ਕੋਲੇ ਆਪਣੇ ਗਵਾਂਢੀਆਂ ਕੋਲੇ ਸਾਦੇ ਕਿਆ ਕੋਲੇ ਆ। ਹਾਂ ਤੇ ਵੀ ਉਹ ਨਾ ਤੜਫੜ ਜੀ ਕਰਦੇ ਆ, ਪਾਣੀ ਤਾਂ ਨਹੀਂ ਲਾਉਂਦਾ ਜਦੋਂ ਰਾਜਪਾਲ। ਹੋਰ ਦੋ ਤਿੰਨਾਂ ਦੀ ਉੱਥੇ ਲੜਦੇ ਲੜਦੇ ਰਹਿ ਗਏ, ਸੀਰੀ ਜੇ ਤਾਂ ਕੁੱਟਿਆ ਗਿਆ ਕਿਰਾਂ। ਅੱਛਾ ਕੇ ਮੈਨੂੰ ਆਏ ਆ ਪੁੱਤ ਵੀ ਦੇਖ ਇੱਕ ਜਵਾਕ ਆਪਣੇ ਐਵੇਂ ਬੈਰ ਵੱਜਿਆ ਗਵਾਂਢ ਮੱਥੇ ਮਾੜਾ ਹੁੰਦਾ ਗਾ। ਹਾਂ ਚਾਚੀ ਇਹ ਤਾਂ ਹੈ, ਲੜਨਾ ਤਾਂ ਕਾਹਦੋ ਸੀ ਬਾਈ, ਬਜਾ ਨਾਲ ਜੇ ਕੋਈ ਗੱਲ ਸੀ ਤਾਂ ਹੁਣ ਸਮਝਾ ਦਿੰਦੇ। ਉਹ ਕਾਹਨੂੰ ਬਜਾ ਬਜਾਣਾ ਮੰਨਦੇ ਨੇ, ਬੰਦੇ ਹੀ ਇਹੋ ਜਿਹੇ ਆ, ਵਾਧੇ ਘਾਟੇ ਵਾਲੇ ਬੰਦੇ ਹੀ ਆ ਉਹ। ਤੇ ਮੈਂ ਤੈਨੂੰ ਆਇਆ ਨਹੀਂ ਸੀ ਪੁੱਤ ਵੀ ਜੇ ਤੂੰ ਬਾਹਣ ਉਹਨਾਂ ਨੂੰ ਨਾ ਦੇਵੇ ਠੇਕੇ ਤੇ ਉਹੀ ਇਹ ਬਾਹ ਬੀਜ ਲਵੇ, ਹੁਣ ਤਾਂ ਇਹ ਬਾਹੀ ਕਰਦਾ। ਚੱਲ ਇੱਕ ਥਾਂ ਬਾਹੀ ਬੀਜੀ ਜਾਵਾਂਗੇ ਪੁੱਤ, ਨਾਲੇ ਕੋਈ ਲੜਾਈ ਪੜਾਈ ਨਹੀਂ ਹੋਊਗੀ। ਹੋਰ ਨਾਲ ਵੱਟ ਆ ਗਈ, ਆਪਦਾ ਬਾਹਣ ਹੈਗਾ ਗਾ, ਪੰਜ ਮਿੰਟਾਂ ਦੇ ਪਾਣੀ ਪਿੱਛੇ ਲੜ ਪਏ ਸੀ। ਨਹੀਂ ਭਾਬੀ ਫਿਰ ਤੁਸੀਂ ਕਹਾ ਤੋ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਵਾਧੇ ਘਾਟੇ ਵਾਲੇ ਬੰਦੇ, ਉਹਨਾਂ ਨੂੰ ਕਾਹ ਤੋ ਦੇ ਰੱਖਿਆ ਬਾਹਣ? ਅਸੀਂ ਨੇ ਪਹਿਲਾਂ ਚਾਚੀ ਕਿਆ ਨੂੰ ਕਿਹਾ ਸੀਗਾ ਵੀ ਚਾਚੀ ਤੁਸੀਂ ਲੈ ਲਓ ਠੇਕੇ ਤੇ ਜਦੋਂ ਬਾਪੂ ਤੇ ਮਾਂ ਤੋਂ ਬਾਅਦ, ਪਰ ਉਦੋਂ ਚਾਚੀ ਕਹਿੰਦੀ ਵੀ ਰਾਜਪਾਲ ਪੜਦਾ ਹੈ, ਉਦੋਂ ਫਿਰ ਆਪ ਹੀ ਨਹੀਂ ਸੀ ਖੇਤੀ ਕਰਦੇ, ਫਿਰ ਕਿੱਥੋਂ ਲੈਣਾ ਠੇਕੇ ਤੇ? ਮੇਰਾ ਤਾਂ ਅਪਰਾਧਾ ਹੀ, ਮੈਂ ਠੇਕੇ ਦੀ ਦੇ ਦਾਂਗਾ। ਦੇਖ ਵੀਰੇ ਹਨਾ, ਮੈਨੂੰ ਤਾਂ ਇਹ ਗੱਲਾਂ ਦਾ ਪਤਾ ਨਹੀਂ ਹੈਗਾ, ਇਹ ਸਾਰਾ ਕੁਝ ਹੁਣ ਇਹੀ ਦੇਖਦੇ ਆ ਹਨਾ, ਇਹਨਾਂ ਨੂੰ ਪਤਾ ਵੀ ਇਹੀ ਦੇ ਕੇ ਆਇਆ ਤੇ ਪੈਸਾ ਧੇਲਾ ਵੀ ਇਹੀ ਫੜਦੇ ਹਨਾ। ਬਾਹ ਤਾਂ ਤੇਰੇ ਹੀ ਆ, ਤੂੰ ਤਾਂ ਕਹਿ ਤਾਂ ਸਕਦੀ ਆ। ਚੱਲ ਕੋਈ ਨਹੀਂ ਬਾਈ, ਪਤਾ ਕੀ ਆ, ਹੁਣ ਜਦੋਂ ਕੁਲਦੀਪ ਆ ਗਿਆ ਮੈਂ ਉਹਨਾਂ ਨਾਲ ਗੱਲ ਕਰ ਲੂੰਗਾ, ਕੁਲਦੀਪ ਨਾਲ ਵੀ ਕਿਵੇਂ ਕਰਨੀ ਆ, ਜਾ ਕੇ ਉਹਨਾਂ ਨਾਲ ਵੀ ਗੱਲ ਕਰਾਂਗੇ ਜੇ ਕੋਈ ਹੋਈ ਕਾਣ ਮੀਣ ਤੇ। ਆਪਾਂ ਫਿਰ ਕੀ, ਆਪਾਂ ਆਪਦਾ ਬਾਹਣਾ, ਆਪਾਂ ਕਿਹੜਾ ਉਹਨਾਂ ਤੋਂ ਕੁਝ ਪੁੱਛਣਾ ਗਾ। ਹਾਂ ਬਾਕੀ ਜੇ ਕੋਈ ਇਹੋ ਜਿਹੀ ਗੱਲ ਆਪਾਂ 2 ਰੁਪਏ ਵੱਧ ਵੀ ਦੇ ਦਾਂਗੇ। ਨਾ ਨਾ ਨਾ, ਬਦਲੀ ਦਾ ਕਿਹੜੀ ਗੱਲ, ਪੈਸਿਆਂ ਦਾ ਕੋਈ ਗੱਲ ਹੀ ਨਹੀਂ ਹੈਗੀ ਵੀਰੇ, ਮੈਂ ਤਾਂ ਪਹਿਲਾਂ ਹੀ ਤੈਨੂੰ ਦੇਣਾ ਚਾਹੁੰਦੀ ਸੀ, ਉਹ ਤਾਂ ਚਾਚੀ ਨੇ ਜਵਾਬ ਦੇਤਾ। ਸੰਭਾਈ ਖਾਤਰ ਹੀ ਨਹੀਂ ਬਈ ਜਾ ਜਾਂਦਾ, ਨਹੀਂ ਤਾਂ ਜਾਣ ਨੂੰ ਕੀ ਆ ਬਾਈ, ਤਾਂ ਅਸੀਂ ਆਪ ਹੀ ਕਰ ਲਈਏ, ਇੱਕ ਤਾਂ ਬਾਟ ਵਾਲੀ ਪੈ ਜਾਂਦੀ ਹੈ, ਹੈ ਤਾਂ ਕਰਕੇ ਠੇਕੇ ਤੇ ਦੇ ਰੱਖੀ ਆ, ਇੱਥੇ ਤਾਂ ਆਪਦਾ ਨਹੀਂ ਲੋਟ ਆਉਂਦਾ, ਤਾਂ ਹੀ ਤੁਹਾਨੂੰ ਖੇਤਾਂ 'ਚ ਘਰ ਪਾਇਆ ਗਿਆ। ਨਾ ਨਾ ਚਾਚੀ, ਬਗਾਨਾ ਤਾਂ ਮੈਂ ਤਾਂ ਕਦੇ ਵੀ ਨੀ ਸਮਝਿਆ, ਮੈਂ ਤੈਨੂੰ ਆਪਦਾ ਹੀ ਸਮਝਿਆ, ਤਾਂ ਹੀ ਤਾਂ ਮੈਂ ਇਹਨੂੰ ਦੇਣਾ ਚਾਹੁੰਦੀ ਸੀਗੀ ਪਹਿਲਾਂ ਹੀ, ਪਰ ਉਦੋਂ ਤੂੰ ਐ ਕਰੀ ਪੁੱਤ, ਕਦੀਪ ਨਾਲ ਰਾਏ ਕਰ ਲਈ ਤੇ ਫਿਰ ਉਹ ਤਾਂ ਅਸੀਂ ਤੈਨੂੰ ਲੈਣ ਆਏ ਆ ਵੀ 4 ਦਿਨ ਚੱਲ ਤੇ ਲਾ ਕੇ ਆ ਸਾਡੇ। ਨਾ ਨਾ ਚਾਚੀ, ਜਾਇਆ ਤਾਂ ਕਿੱਥੇ ਆਂਦਾ, ਤੇਰੇ ਸਾਹਮਣੇ ਨਾ ਤਾਂ ਮੰਮੀ ਏ ਘਰੇ, ਨਾ ਹਰਪ੍ਰੀਤ ਆ, ਫਿਰ ਜਵਾਕੜੀ ਦਾ ਵੀ ਔਖਾ ਹੋ ਜਾਂਦਾ, ਨਾਲੇ ਇਹਦਾ ਰੋਟੀਆਂ ਦਾ ਵੀ ਔਖਾ ਹੋ ਜਾਂਦਾ। ਕੀ ਆਏ ਆ ਨਾ ਜੀ, ਸਿਸਟਮ ਵੀ ਹੁਣ ਆਪਾਂ ਘਰ ਬਦਲਿਆ ਗਾ, ਹਜੇ ਸਮਾਨ ਦੀ ਚੱਕ ਧਰ, ਅੰਦਰ ਹਜੇ ਸਾਰਾ ਸਮਾਨ, ਰਸੋਈ ਦਾ ਸਮਾਨ ਸਾਰਾ ਹਜੇ ਸਜਾਉਣ ਵਾਲਾ ਪਿਆ ਗਾ ਵੀ ਆਪੇ। ਸਿਆਣੀ ਇਹਨਾਂ ਦੀ, ਮੇਰੀ ਗੱਲ ਸੁਣ, ਹੁਣ ਉਹ ਬਗਾਨੇ ਹੱਥ ਦੂਰ ਹੈ, ਉਹਨਾਂ ਨੂੰ ਫੜਾ ਰੱਖਿਆ ਵਾਹਣ, ਆਪਾਂ ਗਹਿਣੇ ਠੀਕ ਗਹਿਣੇ ਕਰਤਾ ਨਾ, ਠੀਕ ਹੈ ਪੱਖ ਦੀ ਗੱਲ ਕਰੂੰਗਾ।
ਉਹ ਭਾਬੀ ਗੱਲ ਤਾਂ ਸਿਆਣੀ ਹੈ ਇਹਨਾਂ ਦੀ, ਉਹ ਬੇਗਾਨੇ ਹੱਥ ਦੂਰ ਹੈ, ਉਹਨਾਂ ਨੂੰ ਆਪਾਂ ਠੇਕੇ 'ਤੇ ਬਾਂਹ ਦੇ ਰੱਖਿਆ, ਅਗਲਾ ਕੀ ਪਤਾ ਕੋਈ ਮੁੱਕਰ ਜਾਂਦਾ ਹੁੰਦਾ, 100 ਗੱਲਾਂ ਬਣ ਜਾਂਦੀਆਂ ਨੇ, ਇਹ ਤਾਂ ਆਪਦੇ ਨੇ, ਆਪਦੇ ਤਾਂ ਨਹੀਂ ਆਪਣੇ ਨਾਲ ਮਾੜੀ ਕਰਨਗੇ, ਇਹਨਾਂ ਨੂੰ ਦੇ ਦਿੰਦੇ ਨਾਲੇ ਬਾਹੀ ਜਾਣਗੇ। ਨਾਲੇ ਪੁੱਤ ਜੇ ਕੋਈ ਗੱਲਬਾਤ ਅਸੀਂ ਨਾਲ ਖੜਾਂਗੇ ਚੱਲ ਤੁਸੀਂ ਬੈਠੋ, ਮੈਂ ਆਉਣੀ ਆ। ਬਾਈ ਤੂੰ ਸਮਝਾ ਦੀ ਮਾੜਾ ਜਿਹਾ ਕੁਲਦੀਪ ਨੂੰ ਯਾਰ, ਉੱਥੇ ਖੇਤ ਦੋ ਤਿੰਨ ਵਾਰੀ ਵੱਢ ਵੜਿਆ ਹੋ ਗਿਆ ਸੀ, ਐਵੇਂ ਇੱਕ ਮਰ ਜੂਗਾ ਮੈਂ ਫਿਰ। ਨਹੀਂ ਨਹੀਂ ਆਪਾਂ ਐਡੀ ਗੱਲ ਪਤਾ ਨਹੀਂ ਦਿੰਦੇ, ਜੇ ਉਹ ਇਹ ਜੇ ਮਾੜੇ ਮਾੜੇ, ਮੈਨੂੰ ਤਾਂ ਪਤਾ ਹੀ ਹੋਣ ਲੱਗੇ, ਜੇ ਉਹ ਮਾੜੇ ਬੰਦੇ ਤਾਂ ਆਪਾਂ ਉਹਨਾਂ ਕੋਲੇ ਕਾਹਤੋਂ ਆਪਦੀ ਹਨਾ ਜ਼ਮੀਨ ਛੱਡੀ ਆ, ਆਪਾਂ ਕੋਈ ਗੱਲ ਨਹੀਂ ਗੱਲਬਾਤ ਕਰਦੇ ਹਾਂ, ਕੁਲਦੀਪ ਨਾਲ ਗੱਲ ਕਰ ਲੂੰਗਾ, ਬਾਕੀ ਘਰੇ ਗੱਲ ਕਰ ਲਾਂਗੇ ਅਸੀਂ ਰਾਏ ਦੇ ਨਾਲ, ਠੀਕ ਹੈ, ਫਿਰ ਉਦੋਂ ਬਾਅਦ ਤੁਹਾਨੂੰ ਦੱਸ ਦਾਂਗੇ ਫੋਨ ਕਰਕੇ। ਉਹ ਤਾਂ ਹੈ ਬੰਦੇ ਨਾਲ ਬਾਹ ਪਏ ਤੋਂ ਪਤਾ ਲੱਗਦਾ ਹੁੰਦਾ ਯਾਰ, ਮੈਂ ਤਾਂ ਰੋਜ਼ ਰਹਿੰਦਾ ਉੱਥੇ ਨਾਲ, ਮੈਨੂੰ ਤਾਂ ਪਤਾ ਬੰਦੇ ਹੈ ਨਹੀਂ ਕੰਮ ਦੇ ਯਾਰ। ਚੱਲ ਤੂੰ ਸਮਝਾ ਦੀ ਗੱਲ, ਕੋਈ ਗੱਲ ਨਹੀਂ ਕੁਲਦੀਪ ਨੂੰ, ਬਾਕੀ ਮੈਂ ਦੱਸ ਦੂੰਗਾ ਜਿਹੜੀ ਗੱਲ ਆ ਸਾਰੀ। ਠੀਕ ਚੱਲ ਬੈਠੋ ਤੁਸੀਂ, ਮੈਂ ਬਿਸਕੁਟ ਬੁਸਕੁਟ ਲਿਆ ਮੈਂ ਦੁਕਾਨ ਤੋਂ। ਉਹ ਬਾ ਕੋਈ ਨਹੀਂ, ਲੋੜ ਹੀ ਨਹੀਂ, ਕੋਈ ਤੁਸੀਂ ਪਹਿਲਾਂ ਨਹੀਂ ਫੋਨ ਕੀਤਾ। ਹਾਂ ਚਾਹ ਦੀ ਘੁੱਟ ਪੀ ਲਾਂਗੇ, ਚੱਲ।